ਸਤਿ ਸ੍ਰੀ ਅਕਾਲ ਵੀ ਦੋਸਤੋ ਸਾਰਿਆਂ ਨੂੰ। ਸਵੇਰ ਦੇ 6:30 ਵਜੇ ਨੇ। ਮੈਂ ਲਿਬਨਾਨ ਚੋਂ ਵੀਡੀਓ ਬਣਾ ਰਿਹਾ। ਇਹ ਮੇਰੇ ਘਰ ਦੇ ਕੋਲੇ ਅੱਜ ਬਰਫ਼ ਪਈ ਹੈ, ਪਹਿਲੀ ਬਰਫ਼ ਪਈ ਹੈ ਸਾਡੇ। ਠੀਕ ਨਹੀਂ, ਪਹਾੜਾਂ ਤਾਂ ਬਹੁਤ ਜ਼ਿਆਦਾ ਪੈ ਗਈ ਹੈ, ਇੱਥੇ ਥੋੜ੍ਹੀ ਜਿਹੀ ਘੱਟ ਆ ਹਜੇ। ਹੋ ਸਕਦਾ ਅੱਜ ਪੈ ਜਾਵੇ ਦੁਪਹਿਰ ਤੱਕ ਹੋਰ ਬਹੁਤ ਜ਼ਿਆਦਾ, ਕਿਉਂਕਿ ਬਰਫ਼ ਬਹੁਤ ਜ਼ਿਆਦਾ। ਮੈਂ ਆਪਣੇ ਉੱਪਰ ਖੜਾ ਟੈਰੇਸ ਦੇ ਉੱਤੇ, ਉੱਥੋਂ ਬਣਾ ਰਿਹਾ ਕਿ ਬਰਫ਼ ਪਈ ਹੈ ਜਿਹੜੀ। ਦੇਖੋ ਕਿੰਨਾ ਨਜ਼ਾਰਾ ਇੱਥੇ, ਬਹੁਤ ਪਿਆਰਾ ਹੈ ਸਵੇਰੇ ਸਵੇਰ ਦਾ। ਤੁਹਾਨੂੰ ਨਾਲ ਪਾਠ ਵੀ ਸੁਣਦਾ ਹੋਣਾ। ਠੀਕ ਨਹੀਂ, ਉੱਤੇ ਤਾਂ ਬਹੁਤ ਜ਼ਿਆਦਾ ਪਈ ਹੈ ਪਹਾੜਾਂ 'ਚ ਤਾਂ, ਇੱਥੇ ਜੇ ਬਹੁਤ ਘੱਟ ਹੈ ਵੈਸੇ। ਹੋ ਸਕਦਾ ਜੇ ਇੱਦਾਂ ਹੀ ਰਹੀ ਅੱਜ ਦਾ ਮੌਸਮ ਅਤੇ ਕੱਲ੍ਹ ਦਾ ਮੌਸਮ, ਫਿਰ ਬਰਫ਼ ਹੋਰ ਵੀ ਜ਼ਿਆਦਾ ਪੈ ਸਕਦੀ ਆ। ਦੇਖੋ ਦਰੱਖਤਾਂ ਦੇ ਉੱਤੇ ਕਿੰਨੀ ਪਿਆਰੀ ਲੱਗਦੀ ਹੈ। ਵੀਡੀਓ ਸ਼ਾਇਦ ਘੱਟ ਦਿਖਦੀ ਹੋਵੇ, ਪਰ ਉੱਪਰ ਨਜ਼ਾਰਾ ਬਹੁਤ ਪਿਆਰਾ ਹੈ। ਓਕੇ ਦੋਸਤੋ, ਟੇਕ ਕੇਅਰ ਐਂਡ ਗੁੱਡ ਬਾਏ।